सारे ही हाथ जोड़ के प्यार भरी सत श्री अकाल। अज वाली जी वीडियो है वन ऑफ द मोस्ट रिक्वेस्टेड वीडियो आ। यह वीडियो के आप गल करेंगे भी ट्रैकिंग का जरा लाइसेंस लैना वा वो वास्ते की रिक्वायरमेंट्स। यदा मैं सारा प्रोसैस तुम्हें एक डायग्राम बना के वीडियो के एंड समझाऊंगा, तो वीडियो का एंड जरूर देखियो। तो अज आप पहुंचे जी एक्सेस ट्रैकिंग ट्रेनिंग स्कूल आ, उरे बच्चे ट्रक चलाना सीखते हैं। तो सब तो पहला आप मिनीम रिक्वायरमेंट की गल करिए, जी थी उम्र आ 18 साल की होनी चाहिए है। तो जे तुम इंटरनेशनली मैं जिदा अक्रॉस द बॉर्डर उरों कनेडा तो अमरीका ट्रक लेके जाते हैं, उम्र घट्टो घट 21 साल होनी चाहिए है। बाकी कंपनी कंपनी की भी डिफरेंट रिक्वायरमेंट होंगी है। कई कहें भी जे तुम अक्रॉस द बॉर्डर लेके जानी है तो सू मिनीम उम्र आ जी 24 साल चाहिए है। तो उस बाद जी दूजी मेन रिक्वायरमेंट होंगी जी, वो तो कुछ भी जो आप ट्रैकिंग का सीखना वा, सब तो पहला तो जी लाइसेंस चाहिए वा। जी लाइसेंस आप ही सारा प्रोसैस है जो अंटारीओ की गल कर रहे हैं, क्योंकि बीसी जो प्रोसैस है वो डिफरेंट आ। तो अंटारीओ के जी लाइसेंस चाहिए होंगे जो तुम ट्रैकिंग की लाइक यदा लाइसेंस लेना वा जब ट्रेनिंग शुरू करनी है। जी लाइसेंस बेसिकली होंगे की है, जिम्मे मेरे को भी है वा जी लाइसेंस, जिम्मे उ कार चलानी है तो वो तो लाइसेंस चाहिए होंगे। तो सब तो पहला बनता वा G1 लाइसेंस, वो कुछ नहीं होंगे, वो रिटन वाला होंगे वो आप मल्टीपल चॉइस क्वेश्चन होंगे, तो रूल्स होंगे तो साइंस होंगे आप दस देने भर देना। चलो G1 मिल गया, जो तुम G1 लाइसेंस लाइक थोड़ा मिल गया फिर तुम हम G2 लेना वो वास्ते तुम्हें 1 साल की वेट करनी पैंती है। प्लस जो G2 होंगे वा रोड टेस्ट होंगे वा, पर हाईवे कवर नहीं होंगे, तो थोड़ा 1 साल बाद मिलता वा G2 मिलता वा G1 तो बाद, तो फिर तुम्हें 1 साल की वेट करनी पैंती है, फिर तुम्हें मिलता वा जी लाइसेंस जिद हाईवे वगैरह से आप कि भी गड्डी लेके जा सकते हैं। तो मैं हाईली रेकमेंड करता भी इंडिया तो तुम 2 साल का एक्सपीरियंस लैके आयो, फिर तो वेट नहीं करनी पैनी है, सीधा G1 देंगे, G1 तो बाद सीधा जी लाइसेंस लिए एलिजिबल हो जाएंगे, तुम्हें G2 देने की लड़ नहीं हैगी। इदा ही मेरे नाल होया सीगा, मैं लाइक पहला अपना G1 लाइसेंस लिया सीगा उरे आउंदी सार, उदों नाल दी नाल ही मैं सीधा जी लाइसेंस ले लिया, मैनू G2 नहीं करना पाया। तो अज आप ट्रैकिंग स्कूल के आ गए जी आप, और मैं तुम्हें अज बेसिकली मेरा आने का कारण यह भी मैं तुम्हें सारा कुछ दिखाऊंगा भी उरे ट्रेनिंग किदा की होंगी है, क्योंकि आपको पता है भी लाइसेंस लेना वा ट्रक का, पर आपको प्रोसैस नहीं पता भी अच्छा ट्रेनिंग स्कूल के कुछ सिखाते हैं। तो आला स्कूल है बई, उन्होंने आपको रीच आउट किया भी तुम आके सारा कवर कर सकते हो। सो अज मैं तुम्हें दिखाऊंगा भी लाइक बाहरों इंस्पैक्शन किदा करते हैं, फिर ऑन रोड के उत्ते ट्रेनिंग किमें करते हैं, तो स्कूल के कि चीज़ा प्रोवाइड करते हैं, कि कई डाउट होंगे वा बई एनका ला के ट्रक चला सकते हैं, या फिर भी लाइक जे कोई फीमेल किसी ने भी ट्रक चलाना सीखना वा ना, तो वो कई बार बंदे तो झिझक आदियां ने भी यार असं उन्होंने तो नहीं सीखना मेल इंस्ट्रक्टर तो। सो आप सारिया चीज़ा अच्छा स्कूल के कवर करके जावे जिन्या हो सकती हैं। जो थोड़ा कोई क्वेश्चन होगा तुम कॉमेंट सैक्शन के पुछ लियो, तो आप अगे किसी वीडियो के आंसर कर देंगे। तो तुम देख सकते हो जी क्लास लगी हुई है और इंस्पैक्शन करनी सिखा रहे हैं भी किदा इंस्पैक्शन करनी है, तुम जे कह लो भी सीख रहे हैं एज अ स्टूडेंट उन्होंने अकाउंट भी देख सकते हो, भी 3 जणे का ही बैच है तो एक जिहड़े इंस्ट्रक्टर ने उन्होंने सिखा रहे हैं। तो आ स्कूल आ जी, इन्होंने जो तुम कॉन्टैक्ट करना होना का नंबर मैं डिस्क्रिप्शन के भी पा दूंगा। तो आ ट्रक आ, सो इदा बाहरों इंस्पैक्शन सिखाई जाती है बच्चों को, तो हरेक लैंग्वेज के सिखाई जाती है। Both U-bolt fastener, tight and secure, tackle pin, airbag fastener, airbag fastener, both airbag fastener present, tight and secure. All tire fully inflated. I will choose this for inspection. I do not feel or hear any leak outside. I do not feel or hear any leak that side. Tire is properly attached with the rim. No feel any air leaks. Air valve is present. No crack, no damage. Properly capped. No air leak. Now we need that facts. 21.2 tire leaking. If leak can not be felt or heard, it's minor defect. Write on daily inspection book. Notify to operator. I may drive. Check kar lena. बाकी इदा नहीं है भी तुम्हें सारी ट्रेनिंग ट्रक के बच्ची दी जाती है, जब बाहर ही आउटडोर दी जाती है आ उरे एक प्रॉपर क्लास आ जी, उरे क्लासा लगदियां ने, तुहाडी इन क्लास भी ट्रेनिंग हुंदी आ, तुहानू चीज़ां सारियां दसी जांदियां ने जिहड़ी तुहाडी फाइनली ते एवेंचुअली हैल्प करदियां ने जदों तुसीं टेस्ट देण जांदे हो। सो इह सेंटर दा नाम हैगा भाई एक्सेस ट्रांसपोर्टेशन ट्रेनिंग सेंटर, उरे ट्रक ट्रेलर तुहानू सारा कुछ चलाउणा सिखाया जांदा वा। ते जे आपां लोकेशन दी गल करिए तां जिहड़ी आ मेन इंटरसैक्शन पै जांदी जी आपां नूं आ स्टील आ ते एडवांस, सो ये मेन इंटरसैक्शन है, यह अपनी गड्डी खड़ी है। ट्रक को जी चलाने की ट्रेनिंग है वो कई मेन पार्ट होंगे जी, जिदा मैं पहला तो इंस्पैक्शन दिखाती है ना, बहुत बच्चे इंस्पैक्शन के फेल होंगे, सो इंस्पैक्शन की तैयारी चंगी तरीके करिए, ठीक है। सो पूरी ट्रक की बॉडी इंस्पैक्शन सारा कुछ हो गया, उस तो बाद हों जी कपलिंग, अनकपलिंग भी
ट्रक नूं ट्रेलर दे नाल जोड़ना ते फिर उन्हूं अलग करना, क्योंकि ये ट्राली वांगू नहीं हुंदा हैगा, ट्रैक्टर ट्राली वांगू, क्योंकि इहदे विच कई तारां जांदियां हुंदियां ने, खासा कुछ हुंदा वा ना सिस्टम। सो उन्हूं बहुत ज़्यादा ध्यान नाल सीखना वा। Landing gear handle is safe and secure. Now I'm going to disconnect all the lines. Lines are safe and secure. ਫਿਰ ਜਿਹੜੀ ਆਪਣਾ ਜਦੋਂ ਟਰੱਕ ਦਾ ਲਾਇਸੈਂਸ ਲੈਣਾ ਤਾਂ ਐਲ ਸ਼ੇਪ ਬੈਕ ਲਵਾਉਂਦੇ ਆ ਉਹ, ਅਤੇ ਬੈਕ ਲਾਉਣੀ ਟਰੱਕਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਔਖੀ ਆ। ਕਈਆਂ ਨੂੰ ਲਾਇਸੈਂਸ ਵੀ ਮਿਲ ਜਾਂਦਾ ਵਾ ਪਰ ਵਿਚਾਰਿਆਂ ਨੂੰ ਤਾਂ ਵੀ ਬਹੁਤ ਪਰੇਸ਼ਾਨੀ ਨੇ, ਜਿਵੇਂ ਰਵੀ ਹੋ ਗਿਆ ਆਪਣਾ, ਉਹਨੂੰ ਵੀ ਬੈਕ ਲਾਉਣੀ ਬਹੁਤ ਜ਼ਿਆਦਾ ਔਖੀ ਲੱਗਦੀ ਆ। ਵੀ ਬੈਕ ਦੇ ਵਿੱਚ ਹੀ ਬਹੁਤ ਜ਼ਿਆਦਾ ਬੱਚੇ ਫੇਲ ਹੁੰਦੇ, ਕਿਉਂਕਿ ਬੈਕ ਲਾਉਣੀ ਯਾਰ ਐਡੇ ਬੜੇ ਟ੍ਰੇਲਰ ਦੀ ਪਹਿਲਾਂ ਬਹੁਤ ਔਖੀ ਆ, ਪਰ ਐਕਸਪੀਰੀਅੰਸ ਦੇ ਨਾਲ ਬੰਦਾ ਹੌਲੀ ਹੌਲੀ ਸਿੱਖ ਜਾਂਦਾ ਵਾ। ਮੈਂ ਇੱਕ ਬਾਈ ਨੂੰ ਕਹਿ ਰਿਹਾ ਵਾ ਵੀ ਤੂੰ ਮੈਨੂੰ ਬੈਕ ਲਾ ਕੇ ਦਿਖਾ ਦੇ ਟਰੱਕ ਦੀ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਉਹ ਕੀ ਗੱਲ ਕਰ ਰਿਹਾ ਸੀਗਾ। ਹੁਣ ਮੈਂ ਤੁਹਾਨੂੰ ਇਹ ਸਕਰੀਨ ਦੇ ਉੱਤੇ ਟਰੱਕ ਦੇ ਲਾਇਸੈਂਸ ਬਾਰੇ ਸਾਰੀ ਇਨਫੋਰਮੇਸ਼ਨ ਦੇ ਦੂੰਗਾ। ਸੋ ਜੇ ਤੁਸੀਂ ਇਹ ਸਕਰੀਨ ਦੇਖ ਕੇ ਵੀਡੀਓ ਦੁਆਰਾ ਦੇਖਣੀ ਹੋਈ ਦੁਆਰਾ ਵੀ ਦੇਖ ਲਿਓ, ਵਧੀਆ ਤਰੀਕੇ ਨਾਲ ਹੋਰ ਸਮਝ ਆਜੂਗੀ। ਸੋ ਮਿਨੀਮਮ ਰਿਕੁਆਇਰਮੈਂਟ ਤਾਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੀ ਉਮਰ 18 ਸਾਲ ਜਾਂ 18 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਜੇ ਤੁਸੀਂ US ਨੂੰ ਟਰੱਕ ਚਲਾਉਣਾ ਤਾਂ ਮਿਨੀਮਮ 21 ਸਾਲ ਉਮਰ ਹੋਣੀ ਚਾਹੀਦੀ ਆ। ਫਿਰ ਤੁਹਾਡੇ ਕੋਲ ਜੀ ਲਾਇਸੈਂਸ ਹੋਣਾ ਚਾਹੀਦਾ ਵਾ, ਤੁਹਾਡਾ ਮੈਡੀਕਲ ਐਗਜ਼ਾਮ ਕਲੀਅਰ ਕੀਤਾ ਹੋਣਾ ਚਾਹੀਦਾ ਵਾ, ਫਿਰ ਤੁਹਾਨੂੰ ਏਅਰ ਬ੍ਰੇਕਸ ਦੀ ਪ੍ਰੈਪਰੇਸ਼ਨ ਕਰਨੀ ਪੈਣੀ ਹੈ, ਕਲਾਸਾਂ ਲਾਉਣੀਆਂ ਪੈਣੀਆਂ ਨੇ। ਸੋ ਟਰੱਕ ਦਾ ਔਨ ਰੋਡ ਟੈਸਟ ਦੇਣ ਤੋਂ ਪਹਿਲਾਂ ਤੁਹਾਨੂੰ ਨੌਲੇਜ ਟੈਸਟ ਜਾਂ ਰਿਟਨ ਟੈਸਟ ਕਲੀਅਰ ਕਰਨਾ ਪੈਂਦਾ ਵਾ ਜੀ। ਉਹਦੇ ਵਿੱਚ ਹੁੰਦੇ ਆ ਰੋਡ ਰੂਲਸ ਦੇ ਉੱਪਰ ਮਲਟੀਪਲ ਚੋਇਸ ਕੁਐਸਚਨ ਹੁੰਦੇ ਆ, ਜਾਂ ਤੇ ਰੋਡ ਸਾਇੰਸ ਦੇ ਉੱਪਰ ਜਿਵੇਂ ਆਪਾਂ ਜੀ ਲਾਇਸੈਂਸ ਦੇ ਵਿੱਚ ਹੁੰਦਾ ਐਗਜ਼ਾਮਪਲ ਦੇ ਕੇ ਦੱਸ ਰਿਹਾ ਵਾਂ। ਫਿਰ ਜਿਹੜੀ ਤੁਹਾਡੀ ਟ੍ਰੇਨਿੰਗ ਹੁੰਦੀ ਹੈ ਅਤੇ ਜਿਹੜਾ ਪੇਪਰ ਹੁੰਦਾ ਉਹਦੇ ਵਿੱਚ ਕੁਛ ਚੀਜ਼ਾਂ ਮੇਨ ਨੇ, ਜਿਵੇਂ ਇੰਸਪੈਕਸ਼ਨ ਹੋ ਗਈ, ਇੰਸਪੈਕਸ਼ਨ ਤੁਹਾਨੂੰ ਉਹ ਸਾਰੀ ਟਰੱਕ ਦੀ ਕਰਨੀ ਸਿਖਾਉਂਦੇ ਆ। ਸੋ ਮੋਸਟਲੀ ਜਦੋਂ ਫਿਰ ਤੁਹਾਡਾ ਟੈਸਟ ਹੁੰਦਾ ਵਾ ਤਾਂ ਉਹ ਤੋਂ 4 ਕੁਐਸਚਨ ਪੁੱਛੇ ਜਾਂਦੇ ਆ ਟਰੱਕ ਦੇ ਐਕਸਟੀਰੀਅਰ ਜਾਂ ਜਦੋਂ ਤੁਸੀਂ ਬਾਹਰ ਖੜ੍ਹੇ ਹੁੰਦੇ ਹੋ ਆਊਟਸਾਈਡ, ਅਤੇ 2 ਕੁਐਸਚਨ ਤੁਹਾਤੋਂ ਪੁੱਛੇ ਜਾਂਦੇ ਆ ਜਦੋਂ ਤੁਸੀਂ ਇੰਟੀਰੀਅਰ ਜਾਂ ਇਨਸਾਈਡ ਟਰੱਕ ਹੁੰਦੇ ਹੋ। ਫਿਰ ਤੁਹਾਨੂੰ ਟਰੱਕ ਦੀ ਬੈਕ ਲਾਉਣੀ ਸਿਖਾਈ ਜਾਂਦੀ ਆ ਪੇਪਰ ਦੇ ਵਿੱਚ ਵੀ, ਜਿੱਦਾਂ ਐਲ ਬੈਕ, ਉਹ ਚੀਜ਼ਾਂ ਪੁੱਛੀਆਂ ਜਾਂਦੀਆਂ। ਫਿਰ ਕਪਲਿੰਗ ਐਂਡ ਅਨਕਪਲਿੰਗ ਤੁਹਾਨੂੰ ਸਿਖਾਈ ਜਾਂਦੀ ਆ। ਫਿਰ ਤੁਹਾਡਾ ਡਰਾਈਵ ਔਨ ਰੋਡ ਟੈਸਟ ਹੁੰਦਾ ਵਾ, ਅਤੇ ਇੱਕ ਚੀਜ਼ ਜ਼ਰੂਰ ਨਾ ਭੁੱਲਿਓ ਜੀ, ਉਹ ਹੈਗਾ ਵੀ ਵਿਜ਼ਨ ਟੈਸਟ, ਵੀ ਤੁਹਾਡੇ ਐਨਕਾਂ ਕਿੰਨੇ ਨੰਬਰ ਦੀਆਂ ਲੱਗੀਆਂ ਹੋਈਆਂ ਨੇ, ਉਹ ਚੀਜ਼ ਦਾ ਵੀ ਟੈਸਟ ਹੁੰਦਾ ਵਾ, ਅਤੇ ਇਹ ਲਾਇਸੈਂਸ ਦੇ ਉੱਤੇ ਲਿਖਿਆ ਜਾਂਦਾ। ਉਮੀਦ ਕਰਦਾ ਜੀ ਆਹ ਸਕਰੀਨ ਦੇਖ ਕੇ ਤੁਹਾਨੂੰ ਸਾਰਾ ਕੁਝ ਸਮਝ ਆ ਗਿਆ ਹੋਣਾ। ਸੋ ਤੁਸੀਂ ਆਹ ਸਕਰੀਨ ਦੇਖ ਕੇ ਚਾਹੇ ਦੁਬਾਰਾ ਵੀਡੀਓ ਦੇਖ ਲਓ, ਫਿਰ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜੂਗਾ। ਹੁਣ ਆਪਣੇ ਨਾਲ ਹੈਗੇ ਨੇ ਜੀ ਐਕਸਿਸ ਦਾ ਟਰੱਕ ਡਰਾਈਵਿੰਗ ਸਕੂਲ ਦੇ ਇੰਸਟ੍ਰਕਟਰ, ਅਤੇ ਆਪਾਂ ਉਹਨਾਂ ਤੋਂ ਕੁਝ ਸਵਾਲ ਪੁੱਛ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਅੱਜ ਕੱਲ੍ਹ ਆਪਣੇ ਬ੍ਰੈਂਪਟਨ ਦੇ ਵਿੱਚ ਬਹੁਤ ਹੀ ਜ਼ਿਆਦਾ ਟਰੱਕਿੰਗ ਸਕੂਲ ਹੋ ਚੁੱਕੇ ਨੇ ਜਿਹੜੇ ਲਾਈਕ ਟਰੱਕ ਚਲਾਉਣਾ ਸਿਖਾਉਂਦੇ ਨੇ। ਜਿੱਦਾਂ ਤੁਸੀਂ ਹੋ, ਤੁਹਾਡਾ ਕਿੰਨਾ ਕੁ ਐਕਸਪੀਰੀਅੰਸ ਆ ਟਰੱਕ ਚਲਾਉਣ ਦਾ, ਅਤੇ ਫਿਰ ਬੱਚਿਆਂ ਨੂੰ ਸਿਖਾਉਣ ਦਾ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਜੀ? ਮੈਨੂੰ ਤਕਰੀਬਨ ਹੋ ਗਿਆ ਜੀ 18-19 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ। ਅੱਛਾ ਜੀ। ਅਤੇ ਤਕਰੀਬਨ 2 ਸਾਲ ਹੋ ਚੱਲਿਆ ਜੀ ਟਰੱਕ ਸਿਖਾਉਂਦਿਆਂ ਨੂੰ, ਜੋ ਆਪਾਂ ਨੂੰ। ਉਹ ਠੀਕ ਹੈ। ਅਤੇ ਉਰੇ ਵੱਖ ਵੱਖ ਤਰੀਕੇ ਦੇ ਬੱਚੇ ਆਉਂਦੇ ਹੋਣਗੇ, ਕੋਈ ਪੰਜਾਬੀ ਉਹ ਬੋਲਦਾ ਹੈ ਨਾ, ਕਿਸੇ ਨੂੰ ਇੰਗਲਿਸ਼ 'ਚ ਥੋੜ੍ਹਾ ਜਿਹਾ ਔਖਾ ਵੀ ਲੱਗਦਾ। ਹਾਂਜੀ। ਕਈ ਸਟੂਡੈਂਟ ਆਉਂਦੇ ਆ ਸਿਰਫ ਇੰਗਲਿਸ਼ 'ਚ ਗੱਲ ਕਰਦੇ ਆ। ਹਾਂਜੀ। ਕਈ ਹੋਰ ਸਟੇਟਾਂ ਤੋਂ ਵੀ ਆਉਂਦੇ ਆ ਨਾ, ਤਾਮਿਲਨਾਡੂ ਤੋਂ ਆਉਂਦੇ ਆ, ਕੇਰਲਾ ਤੋਂ ਆਉਂਦੇ ਆ, ਹੈ ਨਾ। ਉਹਨਾਂ ਫਿਰ ਉਹਨਾਂ ਵਿੱਚ ਤੁਸੀਂ ਮੈਨੇਜ ਕਿਵੇਂ ਕਰਦੇ ਹੋ? ਤਕਰੀਬਨ ਸਾਡੇ ਕੋਲ ਇੰਸਟ੍ਰਕਟਰ ਹੈਗੇ ਆ ਕਿਹੜੇ ਪੰਜਾਬੀ ਬੋਲਦੇ ਆ, ਇੰਗਲਿਸ਼ ਬੋਲਦੇ ਆ, ਹੋਰ ਲੈਂਗੁਏਜ ਵੀ ਬੋਲਦੇ ਆ। ਈਵਨ ਸਾਡੇ ਕੋਲ ਲੇਡੀ ਇੰਸਟ੍ਰਕਟਰ ਵੀ ਆ। ਓਕੇ। ਕਿਹੜੇ ਕੁੜੀਆਂ ਵਾਸਤੇ ਸਪੈਸ਼ਲੀ ਰੱਖਿਆ ਅਸੀਂ, ਕਿਹੜੀਆਂ ਕੁੜੀਆਂ ਆ ਕੇ ਸਿੱਖ ਸਕਦੀਆਂ। ਤੋ ਲੇਡੀ ਇੰਸਟ੍ਰਕਟਰ ਵੀ ਹੈਗੇ ਨੇ, ਜਿੱਦਾਂ ਕੁੜੀਆਂ ਮੈਂ ਪਹਿਲਾਂ ਕਿਹਾ ਸੀ ਵੀਡੀਓ ਦੇ ਵਿੱਚ ਵੀ ਕੰਫਰਟੇਬਲ ਨਹੀਂ ਹੁੰਦੀਆਂ ਹੈਗੀਆਂ ਕਈ। ਹਾਂਜੀ। ਤਾਂ ਚਾਹੇ ਉਹ ਜਿਹਨਾਂ ਤੋਂ ਮਰਜ਼ੀ ਸਿੱਖ ਲੈਣ, ਪਰ ਇਹਨਾਂ ਕੋਲ ਲੇਡੀ ਇੰਸਟ੍ਰਕਟਰ ਆਈ ਥਿੰਕ, ਜੋ ਕਿ ਇਹਨਾਂ ਦੇ ਕਹਿ ਲਓ ਵੀ ਤੁਹਾਡੇ ਕੋਲ ਰੇਅਰ ਚੀਜ਼ ਆ। ਹਾਂਜੀ। ਅਤੇ ਜਿਸ ਦਿਨ ਮੈਂ ਪਹਿਲੇ ਦਿਨ ਆਇਆ ਸੀਗਾ ਸਕੂਲ ਦੇ ਵਿੱਚ ਵੈਸੇ ਹੀ ਮਿਲਣ, ਤਾਂ ਉਸ ਦਿਨ ਮੈਂ ਦੇਖਿਆ ਵੀ 2 ਕੁੜੀਆਂ ਨੂੰ ਮੇਰੇ ਸਾਹਮਣੇ ਉਹ ਲਾਇਸੈਂਸ ਲੈ ਕੇ ਆਈਆਂ ਅਤੇ ਸਮੋਸੇ ਖਾ ਰਹੇ ਸੀ ਸਾਰੇ। ਹਾਂਜੀ ਹਾਂਜੀ, ਪਾਰਟੀ ਕਰ ਰਹੇ ਸਾਰੇ। ਪਾਰਟੀ ਕਰ ਰਹੇ ਸੀਗੇ। ਅਤੇ ਕਈ ਬੱਚਿਆਂ ਦੇ ਜਿਹੜੇ ਖਾਸ ਕਰਕੇ ਲਾਈਕ ਇੰਡੀਆ ਤੋਂ ਆਉਂਦੇ ਆ ਜਾਂ ਇੰਡੀਆ 'ਚ ਬੈਠੇ ਆ ਜਿਨ੍ਹਾਂ ਨੇ ਆਉਣਾ ਵਾ, ਹਾਂਜੀ, ਉਹਨਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਜਿੱਦਾਂ ਮੇਰੇ ਐਨਕਾਂ ਲੱਗੀਆਂ ਨੇ, ਹਾਂਜੀ, ਵੀ ਮੈਂ ਟਰੱਕ ਚਲਾ ਸਕੂੰਗਾ, ਜਾਂ ਜਿੱਦਾਂ ਉਰੇ ਮੈਡੀਕਲ ਐਗਜ਼ਾਮ ਹੁੰਦਾ ਨਾ ਇੱਕ, ਪਹਿਲਾਂ ਵੀ ਬੰਦਾ ਖੱਟ ਹੈਗਾ ਮੈਡੀਕਲ ਐਗਜ਼ਾਮ, ਤੁਹਾਨੂੰ ਪਾਸ ਕਰਨਾ ਪੈਂਦਾ ਵਾ। ਹਾਂਜੀ। ਮੈਡੀਕਲ ਹੋ ਕੇ ਉਸ ਤੋਂ ਬਾਅਦ ਤੁਸੀਂ ਰਿਟਨ ਟੈਸਟ ਦਿਓਗੇ, ਰਿਟਨ ਟੈਸਟ ਪਾਸ ਕਰਕੇ ਉਸ ਤੋਂ ਬਾਅਦ ਤੁਸੀਂ ਜੁਆਇਨ ਕਰ। ਜਿਨ੍ਹਾਂ ਦੀ ਨਿਗਾਹ ਘੱਟ ਐਨਕਾਂ ਲੱਗੀਆਂ ਨੇ ਉਹ ਟਰੱਕ ਚਲਾ ਸਕਦੇ ਆ? ਹਾਂਜੀ, ਚਲਾ ਸਕਦੇ ਆ, ਕਿਉਂਕਿ ਉਹ ਟਰੱਕ ਦੇ ਆਪਣਾ ਜਿਹੜਾ ਲਾਇਸੈਂਸ ਹੁੰਦਾ ਉਹਦੇ ਉੱਪਰ ਲਿਖ ਦਿੰਦੇ ਆ, ਕੰਡੀਸ਼ਨ ਪਾ ਦਿੰਦੇ ਆ ਵੀ ਕਦੋਂ ਤੁਸੀਂ ਡਰਾਈਵ ਕਰਨਾ ਵਾ, ਤੁਹਾਨੂੰ ਵੀਅਰ ਕਰਨੀਆਂ ਪੈਣੀਆਂ ਗਲਾਸ ਸਪੈਕਸਸ ਯਾਨੀ ਲੱਗੀਆਂ ਹੋਣੀਆਂ ਚਾਹੀਦੀਆਂ ਕਦੋਂ ਤੁਸੀਂ ਟਰੱਕ ਡਰਾਈਵ ਕਰ ਰਹੇ ਹੋ। ਤੇ ਉਰੇ ਤੁਹਾਡਾ ਸਕੇਡਿਊਲ ਕੀ ਹੁੰਦਾ ਵੀ ਜਿਵੇਂ ਹੁਣ ਸਾਰੇ ਬੱਚੇ ਇਦਾਂ ਤਾਂ ਹੈ ਨਹੀਂ ਵੀ ਸ਼ਾਮ ਨੂੰ ਅਵੇਲੇਬਲ ਹੋਣ ਜਾਂ ਸਵੇਰੇ ਅਵੇਲੇਬਲ ਹੋਣ, ਕਈਆਂ ਨੂੰ ਵੀਕਐਂਡ ਤੇ ਟਾਈਮ ਮਿਲਦਾ ਵਾ? ਹਾਂਜੀ। ਤਾਂ ਫਿਰ ਉਹ ਸਕੇਡਿਊਲ ਕਿੱਦਾਂ ਮੈਨੇਜ ਕਰਦੇ ਹੋ? ਅਕੋਰਡਿੰਗ ਸਕੇਡਿਊਲ ਬਣਾਉਣੇ ਆ ਅਸੀਂ, 7 ਡੇਜ਼ ਅ ਵੀਕ ਆ। ਉਹ ਠੀਕ ਹੈ ਜੀ। ਤੇ ਕਿਵੇਂ ਉਹਨੂੰ ਕੰਫਰਟੇਬਲ ਆ, ਕਿਵੇਂ ਉਹ
ਕਰਕੇ ਮੈਂ ਉਹਦੀ ਟਾਈਮ ਅਵੇਲੇਬਿਲਟੀ ਆ ਓਕੇ ਉਸ ਤਰੀਕੇ ਨਾਲ ਫਿਰ ਉਹਨੂੰ ਐਡਜਸਟ ਕਰ ਲੈਂਦਾ ਬੱਚੇ ਨੂੰ ਮੇਰਾ ਖੁਦ ਦਾ ਬ੍ਰਦਰ ਟਰੱਕ ਚਲਾਉਂਦਾ ਹਾਂਜੀ ਅਤੇ ਉਹਨੇ ਲਾਇਸੈਂਸ ਲਿਆ ਸੀ ਤਾਂ ਉਹਨੂੰ ਬਾਅਦ 'ਚੋਂ ਖੱਜਲ ਖੁਆਰੀ ਬਹੁਤ ਹੋਈ ਉਹ ਕਿਤੇ 'ਚ ਲੱਗ ਗਿਆ ਉਹਨੂੰ 12-12 ਘੰਟੇ ਬਿਠਾਈ ਰੱਖਦੇ ਸੀਗੇ 4-4 ਘੰਟੇ ਤਾਂ ਆਮ ਹੀ ਸੀਗਾ ਵੀ ਨਹੀਂ ਤੇਰੀ ਕਲਾਸ ਉਹਨੂੰ ਬੁਲਾ ਲੈਂਦੇ ਸੀ ਤੇਰੀ ਕਲਾਸ 10 ਵਜੇ ਆ ਸਵੇਰੇ ਸ਼ਾਮ ਨੂੰ 5 ਵਜੇ ਉਹਨੂੰ ਪਹਿਲਾਂ ਲੈਸਨ ਮਿਲਦਾ ਸੀਗਾ ਐਂ ਨਹੀਂ ਹੁੰਦਾ ਇੱਥੇ ਇੱਥੇ ਕਦੋਂ ਬੱਚਾ ਆਉਂਦਾ ਉਹਦੀ ਪਹਿਲਾਂ ਹਾਜ਼ਰੀ ਲੱਗਦੀ ਹੈ ਕਮੈਂਡ ਅਟੈਂਡੈਂਸ ਲੱਗਦੀ ਹੈ ਅਤੇ ਠੀਕ ਹੈ ਟਰਨ ਬਾਏ ਟਰਨ ਆ ਕੋਈ ਸਟੈਪ ਨਹੀਂ ਹੁੰਦੀ ਟਰਨ ਜਿਹੜਾ ਪਹਿਲਾਂ ਆਇਆ ਉਹ ਕਈ ਵਾਰੀ ਕੀ ਹੁੰਦਾ ਬੱਚੇ ਲਾਇਸੈਂਸ ਲੈ ਲੈਂਦੇ ਹਾਂਜੀ ਜਦੋਂ ਜੋਬ ਲੈਣ ਜਾਂਦੇ ਆ ਬਹੁਤ ਹੀ ਕੰਪਨੀਜ਼ ਇਹੋ ਜਿਹੀ ਨੇ ਉਹਨਾਂ ਕੋਲ ਆਟੋਮੈਟਿਕ ਟਰੱਕ ਹੀ ਹੈ ਉਹਨਾਂ ਕੋਲ ਮੈਨੂਅਲ ਟਰੱਕ ਨੇ ਅਤੇ ਓਬਵੀਅਸਲੀ ਮੈਨੂਅਲ ਗੱਡੀ ਅਤੇ ਆਟੋ ਗੱਡੀ ਦੇ ਵਿੱਚ ਇੰਨਾ ਫਰਕ ਹੁੰਦਾ ਤਾਂ ਟਰੱਕਾਂ ਦੇ ਵਿੱਚ ਤਾਂ ਹੋਰ ਜ਼ਿਆਦਾ ਫਰਕ ਹੁੰਦਾ ਸੋ ਕੀ ਉਰੇ ਜੇ ਬੰਦੇ ਨੇ ਸਪੈਸ਼ਲੀ ਸਿੱਖਣਾ ਵੀ ਮੈਂ ਮੈਨੂਅਲ ਟਰੱਕ ਚਲਾਉਣਾ ਸਿੱਖਣਾ ਵਾ ਤੁਹਾਡੇ ਕੋਲ ਟਰੱਕ ਹੈਗੇ ਨੇ ਹਾਂਜੀ ਟਰੱਕ ਅਵੇਲੇਬਲ ਆ ਜੀ ਸਾਡੇ ਕੋਲ ਓਕੇ ਕਲਾਸਾਂ ਵੀ ਅਵੇਲੇਬਲ ਆ ਕਦੋਂ ਮਰਜ਼ੀ ਆਓ ਈਵਨ ਲਾਇਸੈਂਸ ਤੋਂ ਬਾਅਦ ਵੀ ਲਾਇਸੈਂਸ ਲੈਣ ਆਉਂਦੇ ਆ ਮੈਨੂਅਲ ਦੇ ਅੱਛਾ ਜੀ ਵੀ ਇੱਕ ਵਾਰ ਲਾਇਸੈਂਸ ਲੈ ਲੈਂਦੇ ਆ ਪਰ ਫਿਰ ਉਹਨਾਂ ਨੂੰ ਕੰਪਨੀ ਦੇ ਵਿੱਚ ਜਾ ਕੇ ਲੋੜ ਪੈਂਦੀ ਹੋਣੀ ਆ ਕਲਾਸਾਂ ਲੈਣ ਆ ਜਾਂਦੇ ਮੈਨੂਅਲ ਦੀ ਉਹ ਠੀਕ ਹੈ ਹਾਂਜੀ ਸੋ ਮੈਨੂਅਲ ਤੇ ਆਟੋਮੈਟਿਕ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ ਬਹੁਤ ਜ਼ਿਆਦਾ ਫਰਕ ਆ ਜੀ ਕਿਉਂਕਿ ਤੁਹਾਨੂੰ ਤੁਸੀਂ ਹੁਣ ਟਰਨਾਂ ਮਾਰਨੀਆਂ ਉਹਦੇ ਅਕੋਰਡਿੰਗ ਤੁਹਾਨੂੰ ਸਲੋ ਕਰਨਾ ਪੈਣਾ ਡਾਊਨ ਸ਼ਿਫਟਿੰਗ ਕਰਨੀ ਪੈਣੀ ਆ ਤੁਹਾਨੂੰ ਮੈਂ ਰੇਡੀਓ ਤੇ ਸੁਣਦਾ ਜਾਂਦਾ ਉਹਨਾਂ ਖਬਰਾਂ ਤੇ ਇਦਾਂ ਲੱਗਦਾ ਜਿਵੇਂ ਉਹ ਦੱਸਦੇ ਆ ਵੀ ਰੀਸੈਂਟ ਟਾਈਮਸ ਦੇ ਵਿੱਚ ਐਕਸੀਡੈਂਟ ਬਹੁਤ ਜ਼ਿਆਦਾ ਵੱਧ ਰਹੇ ਨੇ ਕਿਉਂਕਿ ਓਬਵੀਅਸਲੀ ਲਾਇਸੈਂਸ ਵੀ ਬਹੁਤ ਜ਼ਿਆਦਾ ਇਸ਼ੂ ਹੋ ਰਹੇ ਨੇ ਹਾਂਜੀ ਤਾਂ ਕਈ ਵਾਰ ਮੈਂ ਇਦਾਂ ਦੇਖਿਆ ਵੀ ਬੱਚਿਆਂ ਨੂੰ ਲਾਇਸੈਂਸ ਵੀ ਮਿਲ ਜਾਂਦਾ ਟਰੱਕ ਵੀ ਚਲਾਉਂਦੇ ਆ ਪਰ ਉਹਨਾਂ ਨੂੰ ਪ੍ਰੋਪਰ ਨੌਲੇਜ ਨਹੀਂ ਹੁੰਦੀ ਹੈਗੀ ਕਿਉਂਕਿ ਕਈ ਸਕੂਲ ਆ ਜਾਂਦੇ ਆ ਸਿਰਫ ਗੁਜ਼ਾਰੇ ਜੋਗਾ ਸਿਖਾਉਂਦੇ ਆ ਵੀ ਤੈਨੂੰ ਆਹ ਪਤਾ ਵਾ ਆਹ ਪਤਾ ਹਾਂਜੀ ਹਾਂਜੀ ਇਹ ਸਾਰੀਆਂ ਚੀਜ਼ਾਂ 'ਚ ਕਈ ਗੱਡੀ ਵੀ ਇਦਾਂ ਹੀ ਸਿਖਾਉਂਦੇ ਉਹਨਾਂ ਨੂੰ ਬਹੁਤ ਹੀ ਘੱਟ ਗੱਲਾਂ ਦੱਸਦੇ ਆ ਐਮਰਜੈਂਸੀ ਬ੍ਰੇਕਿੰਗ ਬਾਰੇ ਨਹੀਂ ਦੱਸਦੇ ਨਾ ਤਾਂ ਤੁਹਾਡੇ ਸਕੂਲ ਦੇ ਵਿੱਚ ਕਿੱਦਾਂ ਦਾ ਉਹਨਾਂ ਨਾਲੋਂ ਡਿਫਰੈਂਸ ਹਾਂਜੀ ਇੱਥੇ ਦੱਸਿਆ ਜਾਂਦਾ ਵੀ ਤੁਸੀਂ ਬੈਡ ਵੈਦਰ 'ਚ ਕਿੱਦਾਂ ਟਰੱਕ ਚਲਾਉਣਾ ਵਾ ਰੈਂਪ ਕਦੋਂ ਤੁਸੀਂ ਹਾਈਵੇ 'ਤੇ ਰੈਂਪ ਚੱਲਣਾ ਸਾਰਿਆਂ ਨਾਲੋਂ ਵੱਡੀ ਕਮਜ਼ੋਰੀ ਆ ਰੈਂਪ ਟਰੱਕ ਜਿਹੜੇ ਹਾਈਵੇ 'ਤੇ ਰੈਂਪ ਆ ਯੋ 'ਤੇ ਟਰੱਕ ਜ਼ਿਆਦਾ ਰੋਲ ਓਵਰ ਹੁੰਦੇ ਆ ਬਿਕੋਜ਼ ਆਫ ਸਪੀਡ ਜੇ ਸਪੀਡ ਨਹੀਂ ਕੰਟਰੋਲ ਕਰਦੇ ਜੇ ਹੌਲੀ ਨਹੀਂ ਗਏ ਅਕੋਰਡਿੰਗ ਉਹਦੇ ਨਹੀਂ ਗਏ ਵੈਦਰ ਕੰਡੀਸ਼ਨ ਵੀ ਬਹੁਤ ਮੈਟਰ ਕਰਦੀ ਆ ਅਤੇ ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪੂਰੀ ਨੌਲੇਜ ਹੋਵੇ ਕਦੋਂ ਰੋਡ 'ਤੇ ਜਾਣ ਕਿਵੇਂ ਤੁਸੀਂ ਰੋਡ 'ਤੇ ਦੂਜੇ ਟਰੈਫਿਕ ਨਾਲ ਡੀਲ ਕਰਨਾ ਵਾ ਕਿਵੇਂ ਲੇਨ ਚੇਂਜ ਕਰਨੀ ਆ ਕਿਵੇਂ ਟਰਨਾਂ ਮਾਰਨੀ ਆ ਉਹਨਾਂ ਨੂੰ ਪੂਰੀ ਨੌਲੇਜ ਹੋਵੇ ਵੇਟ ਐਡਜਸਟ ਦੀ ਨੌਲੇਜ ਹੋਵੇ ਕਿਵੇਂ ਵੇਟ ਐਡਜਸਟ ਕਰਨਾ ਟੈਂਡਮ ਕਿਵੇਂ ਮੂਵ ਕਰਨੇ ਆ ਫਿਫਥ ਵੀਲ ਕਿਵੇਂ ਮੂਵ ਕਰਨਾ ਉਹ ਸਾਰੀ ਨੌਲੇਜ ਹੋਵੇ ਉਹਨਾਂ ਨੂੰ ਨਹੀਂ ਹਾਂਜੀ ਬਿਲਕੁਲ ਕਿਉਂਕਿ ਟਰੱਕ ਇਹੋ ਜਿਹੀ ਚੀਜ਼ ਆ ਤੁਸੀਂ ਐਡੀ ਬੜੀ ਚੀਜ਼ ਲੈ ਕੇ ਜਾ ਰਹੇ ਹੋ ਹਾਂਜੀ ਤੁਹਾਡੀ ਆਪਣੀ ਜ਼ਿੰਦਗੀ ਤਾਂ ਹੈਗੀ ਹੋਈ ਆ ਇਹ ਜਦੋਂ ਕਿਤੇ ਵੱਜਦਾ ਵਾ ਤਾਂ ਨਾਲ ਬਾਕੀਆਂ ਨੂੰ ਵੀ ਕਿੰਨਾ ਬਾਕੀਆਂ ਨੂੰ ਵੀ ਇਫੈਕਟ ਕਰਦਾ ਹੈ ਹੋਰ ਕਿਸੇ ਦੇ ਫੈਮਿਲੀ ਨੂੰ ਵੀ ਇਫੈਕਟ ਕਰਦਾ ਬਿਲਕੁਲ ਜੀ ਬਿਲਕੁਲ ਇਸ ਕਰਕੇ ਜ਼ਰੂਰੀ ਆ ਵੀ ਸੇਫਟੀ ਫਸਟ ਸੇਫਟੀ ਫਸਟ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਕਿੰਨੇ ਕੁ ਪੈਸੇ ਲੱਗਦੇ ਆ ਜੇ ਤੁਸੀਂ ਟਰੱਕ ਦਾ ਡਰਾਈਵਰੀ ਲਾਇਸੈਂਸ ਆਪਣਾ ਬਣਵਾਉਣਾ ਹੈਗਾ ਦੇਖੋ ਕੋਈ ਸਕੂਲ $500 ਵੱਧ ਲੈਂਦਾ $500 ਕੋਈ ਸਕੂਲ $500 ਘੱਟ ਲੈਂਦਾ ਇਹਨਾਂ ਦੀ ਫੀਸ ਕੋਈ 4000 ਵੀ ਲਈ ਜਾਂਦਾ 6000 ਵੀ ਲਈ ਜਾਂਦੇ ਆ 5000 ਵੀ ਲਈ ਜਾਂਦੇ ਆ ਪਰ ਕਈ ਵਾਰ ਇਦਾਂ ਹੁੰਦਾ ਵੀ ਬੱਚੇ ਲਾਈਕ ਲਾਇਸੈਂਸ ਲੈਣਾ ਤਾਂ ਚਾਹੁੰਦੇ ਹੁੰਦੇ ਆ ਟ੍ਰੇਨਿੰਗ ਕਰਨਾ ਤਾਂ ਚਾਹੁੰਦੇ ਹੁੰਦੇ ਆ ਪਰ ਉਹਨਾਂ ਕੋਲ ਇੰਨੇ ਇਕੱਠੇ ਪੈਸੇ ਨਹੀਂ ਹੁੰਦੇ ਹੈਗੇ ਸੋ ਮੈਂ ਐਕਸਿਸ ਸਕੂਲ ਵਾਲਿਆਂ ਤੋਂ ਉਹਨਾਂ ਤੋਂ ਪੁੱਛਿਆ ਸੀਗਾ ਇਹਨਾਂ ਦਾ ਪੇਮੈਂਟ ਪਲਾਨ ਵੀ ਹੈਗਾ ਵਾ ਵੀ ਤੁਸੀਂ ਟੁੱਟਵੇਂ ਪੈਸੇ ਦੇ ਸਕਦੇ ਹੋ ਜਿਵੇਂ ਆਪਣੇ ਪੰਜਾਬ 'ਚ ਕਹਿ ਦਿੰਦੇ ਆ ਵੀ ਕਿਸ਼ਤਾਂ 'ਚ ਤੁਸੀਂ ਪੈਸੇ ਦੇ ਸਕਦੇ ਹੋ ਸੋ ਪੇਮੈਂਟ ਪਲਾਨ ਹੈ ਤੁਹਾਡਾ ਬਣਾ ਦਿੰਦੇ ਆ ਵੀ ਕਿਸ਼ਤਾਂ ਵਿੱਚ ਦੇਣੇ ਆ ਤਾਂ ਕਿਸ਼ਤਾਂ ਵਿੱਚ ਦੇ ਦਿਓ ਤੇ ਜੇ ਤੁਸੀਂ ਮੇਰਾ ਨਾਮ ਲਾ ਦਿਓ ਕਹਿੰਦੇ ਵੀ ਪੰਜਾਬੀ ਵਲੌਗਰ ਦੀ ਵੀਡੀਓ ਦੇਖ ਕੇ ਅਸੀਂ ਆਏ ਹਾਂ ਜੇ ਤੁਸੀਂ ਲਾਇਸੈਂਸ ਉਰੋਂ ਲੈਣਾ ਵਾ ਤਾਂ ਤੁਹਾਨੂੰ ਮੋਸਟ ਪ੍ਰੋਬੇਬਲੀ ਇਹ ਡਿਸਕਾਊਂਟ ਵੀ ਦੇ ਦੇਣਗੇ ਬਾਕੀ ਤੁਸੀਂ ਆਪਣੀ ਵੀ ਪੂਰੀ ਸਰਚ ਕਰਨੀ ਆ ਗੂਗਲ ਰਿਵਿਊਜ਼ ਪੜੋ ਜਿਹੜੇ ਉਰੇ ਸਟੂਡੈਂਟਸ ਸਿੱਖ ਕੇ ਗਏ ਨੇ ਆਲਰੇਡੀ ਕਿਸੇ ਨੂੰ ਕੰਟੈਕਟ ਕਰੋ ਪੁੱਛੋ ਬਈ ਹਾਂ ਇਹ ਸਕੂਲ ਸਾਨੂੰ ਸਾਡਾ ਐਕਸਪੀਰੀਅੰਸ ਕੀ ਰਿਹਾ ਨਾ ਕਿਉਂਕਿ ਐਟ ਦ ਐਂਡ ਆਫ ਦਾ ਡੇ ਤੁਸੀਂ ਆਪਣਾ ਲਾਇਸੈਂਸ ਲੈਣਾ ਵਾ ਤੁਸੀਂ ਪੈਸੇ ਲਾ ਰਹੇ ਹੋ ਤਾਂ ਤੁਹਾਡੀ ਸਰਚ ਕਰਨੀ ਵੀ ਤੁਹਾਨੂੰ ਪੂਰੀ ਜ਼ਰੂਰੀ ਆ ਮੈਂ ਇਹਨਾਂ ਦਾ ਅਗੇਨ ਕੰਟੈਕਟ ਇਨਫੋਰਮੇਸ਼ਨ ਵਗੈਰਾ ਸਾਰਾ ਕੁਝ ਕਮੈਂਟ ਸੈਕਸ਼ਨ ਦੇ ਵਿੱਚ ਦੇ ਦੂੰਗਾ ਅੱਜ ਥੋੜੀ ਜਿਹੀ ਠੰਡ ਆ ਮੀਂਹ ਵੀ ਪੈ ਰਿਹਾ ਵਾ ਵੀਡੀਓ ਬਣਾਉਣ ਵਾਲਾ ਪ੍ਰੋਪਰ ਵੈਦਰ ਹੈ ਨਹੀਂ ਪਰ ਮੈਂ ਕੋਸ਼ਿਸ਼ ਕਰ ਰਿਹਾ ਵਾਂ ਬਾਕੀ ਟਰੈਕਿੰਗ ਬਾਰੇ ਇਦਾਂ ਵਾ ਜੀ ਮੇਰੀ ਨੌਲੇਜ ਵੀ ਲਾਈਕ ਮੈਂ ਵੀ ਕਿਸੇ ਤੋਂ ਸਿੱਖ ਕੇ ਹੀ ਵੀ ਇਹ ਤੋਂ ਪਤਾ ਲੱਗ ਗਿਆ ਇਹ ਤੋਂ ਪਤਾ ਲੱਗ ਗਿਆ ਮੈਂ ਇਹਦੇ ਵਿੱਚ ਮੈਂ ਕੰਮ ਤਾਂ ਕੀਤਾ ਨਹੀਂ ਹੈਗਾ ਇੰਡਸਟਰੀ ਦੇ ਵਿੱਚ ਸੋ ਜੇ ਵੀ ਇੱਕ ਅੱਧੀ ਇਨਫੋਰਮੇਸ਼ਨ ਮਾੜੀ ਮੋਟੀ ਵੀ ਮੇਰੇ ਤੋਂ ਗਲਤ ਦਿੱਤੀ ਗਈ ਤਾਂ ਅਣਜਾਣ ਬੱਚਾ ਸਮਝ ਗਿਆ ਜੀ ਮਾਫ ਕਰ ਦਿਓ ਬਾਕੀ ਮੇਰੀ ਪੂਰੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਪੂਰੀ ਇਹ ਲਾਈਕ ਓਵਰਆਲ ਸਟਰਕਚਰ ਸਾਰੀ ਸਮਝ ਆ ਜਾਵੇ ਤੇ ਤੁਸੀਂ ਬਿਲਕੁਲ ਇਹਨਾਂ ਨੂੰ ਕੰਟੈਕਟ ਕਰਿਓ ਜੀ ਮੇਰਾ ਨਾਮ ਲੈ ਦਿਓ ਤੁਹਾਨੂੰ ਡਿਸਕਾਊਂਟ ਮਿਲੂਗਾ ਪੇਮੈਂਟ ਪਲਾਨ ਹੈਗੇ ਨੇ ਬਾਕੀ ਮੈਂ ਤੁਹਾਨੂੰ ਸਾਰੀ ਟ੍ਰੇਨਿੰਗ ਦੀ ਵਾਈਬ ਦੇਤੀ ਵੀ ਕਿੱਦਾਂ ਇਨਸਪੈਕਸ਼ਨ ਸਿਖਾਉਂਦੇ ਆ ਹਨਾ ਕਿੱਦਾਂ ਕਪਲਿੰਗ ਅਨਕਪਲਿੰਗ ਹੁੰਦੀ ਆ ਤੇ ਕਿੱਦਾਂ ਬੈਕ ਲਵਾਉਂਦੇ ਆ ਇੱਕ ਚੀਜ਼ ਰਹਿ ਗਈ ਉਹ ਹੈਗੀ ਆ ਵੀ ਜਿਹੜਾ ਲਾਈਕ ਰੋਡ ਦੇ ਉੱਤੇ ਜਿਹੜੀ ਇਹ ਚਲਾਉਣੀ ਸਿਖਾਉਂਦੇ ਮੈਂ ਤੁਹਾਨੂੰ ਕਲਾਸ ਵਾਲਾ ਵੀ ਕਵਰ ਕਰਦਾ ਹਨਾ ਸੋ ਆਪਾਂ ਮੈਂ ਤੁਹਾਨੂੰ ਦਿਖਾ ਨਹੀਂ ਪਾਊਂਗਾ ਕਿਉਂਕਿ ਬਿਕੋਜ਼ ਆਫ ਦ ਸੇਫਟੀ ਕੰਸਰਨਸ ਰਾਈਟ ਮੈਂ ਇਹਨਾਂ ਦੇ ਨਾਲ ਬਹਿ ਕੇ ਪ੍ਰੋਬੇਬਲੀ ਜਾ
ਲਾਈਕ ਟ੍ਰੇਨਿੰਗ ਇੰਸਟ੍ਰਕਟਰ ਹੈਗਾ ਵਾ ਜਿਹੜਾ ਟਰੱਕਾਂ ਬਾਰੇ ਟ੍ਰੇਨਿੰਗ ਦਿੰਦਾ ਵਾ, ਉਹ ਚਾਹੁੰਦਾ ਵਾ ਵੀ ਮੈਂ ਪੂਰੀ ਇੱਕ ਉਹਦੀ ਪ੍ਰੋਪਰ ਵੀਡੀਓ ਬਣਾਵਾਂ ਜਿਹਨੂੰ ਦੇਖ ਕੇ ਬੱਚਾ ਘਰੋਂ ਬੈਠ ਕੇ ਸਾਰੀ ਤਿਆਰੀ ਕਰ ਸਕੇ, ਹੈ ਨਾ। ਕਿਉਂਕਿ ਇੱਕ ਵਾਰ ਆਪਾਂ ਘਰੋਂ ਚੀਜ਼ ਸਿੱਖੀ ਹੁੰਦੀ ਹੈ ਤਾਂ ਆਪਾਂ ਨੂੰ ਜਾ ਕੇ ਸਿੱਖਣੀ ਬਹੁਤ ਸੌਖੀ ਹੁੰਦੀ ਹੈ। ਰੋਡ ਵਾਲੀ ਵੀ ਇੱਦਾਂ ਹੀ ਇੱਕ ਬਣਾ ਸਕੀ ਹੈ ਨਾ, ਇੱਕ ਬੰਦਾ ਟਰੱਕ ਚਲਾਉਣਾ ਸਿਖਾਵੇ। ਸੋ ਜੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ ਇੰਸਟਾਗ੍ਰਾਮ ਪੰਜਾਬੀ ਵਲੋਗਰ ਦੇ ਉੱਤੇ, ਅਤੇ ਫਿਰ ਆਪਾਂ ਉੱਦਾਂ ਦੀ ਵੀਡੀਓ ਲੈ ਕੇ ਆ ਸਕਦੇ ਹਾਂ ਆਡੀਅੰਸ ਵਾਸਤੇ ਬਈ। ਕਿਉਂਕਿ ਯਾਰ ਜਦੋਂ ਆਪਾਂ ਇੰਡੀਆ ਤੋਂ ਹੀ ਕਿਸੇ ਚੀਜ਼ ਦੀ ਤਿਆਰੀ ਕਰਨੀ ਸ਼ੁਰੂ ਕਰ ਦਈਏ ਤਾਂ ਉਰੇ ਆ ਕੇ ਉਹ ਚੀਜ਼ ਬਹੁਤ ਸੌਖੀ ਹੋ ਜਾਂਦੀ, ਕਿਉਂਕਿ ਟਰੱਕ ਦਾ ਲਾਇਸੈਂਸ ਲੈਣਾ ਕਿਸੇ ਕਿਸੇ ਲਈ ਜਮਾਂ ਹੀ ਸੌਖਾ, ਜਿਹਦੇ ਲਈ ਪਹਿਲੀ ਵਾਰ ਨਿਕਲ ਗਿਆ। ਕਈ ਬੰਦੇ ਇਹੋ ਜਿਹੇ ਵੀ ਮੈਂ ਦੇਖਿਆ 6-6 ਵਾਰ ਫੇਲ ਹੋਏ ਆ, 4-4 ਵਾਰ ਫੇਲ ਹੋਏ ਆ, ਹੈ ਨਾ। ਸਾਡੇ ਤਾਂ ਆਪਣੇ ਮੇਰਾ ਫਰੈਂਡ 3rd-3rd ਵਾਰ ਨਿਕਲਿਆ। ਸੋ ਯੂ ਨੋ ਜੇ ਬੰਦਾ 2 ਵਾਰ ਫੇਲ ਹੋ ਰਿਹਾ ਤਾਂ ਮਤਲਬ 3rd ਵਾਰ ਫੇਲ ਹੋ ਰਿਹਾ, 4th ਵਾਰ ਚੱਕ ਲੈ ਰਿਹਾ ਤਾਂ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਔਖਾ ਵਾ। ਜਿੱਦਾਂ ਬੈਕ ਲਾਉਣੀ, ਜਿਹੜੇ ਤਾਂ ਮੈਨੂੰ ਲੱਗਦਾ ਇੰਡੀਆ 'ਚ ਟਰਾਲੀ ਟਰੂਲੀ ਬੈਕ ਲਾਉਂਦੇ ਉਹਨਾਂ ਲਈ ਪ੍ਰੋਬੇਬਲੀ ਸੌਖਾ ਰਹਿੰਦਾ ਹੋਵੇ। ਇਹ ਸੀਗੀ ਜੀ ਮੈਂ ਤੁਹਾਨੂੰ ਓਵਰਆਲ ਵਿਊ ਦੇਤਾ। ਇਹ ਜਿਹੜਾ ਐਕਸਿਸ ਟਰੱਕ ਡਰਾਈਵਿੰਗ ਸਕੂਲ ਆ, ਇਹਨਾਂ ਨੇ ਮੈਨੂੰ ਰੀਚ ਆਊਟ ਕੀਤਾ ਸੀਗਾ, ਮੈਨੂੰ ਤਾਂ ਸਾਰਾ ਕੁਛ ਵਧੀਆ ਲੱਗਿਆ। ਅਤੇ ਸਟੂਡੈਂਟ ਆ ਇੱਦਾਂ ਵੀ ਨਹੀਂ ਸੀਗੇ ਵੀ ਬਾਹਲੇ ਸਟੂਡੈਂਟ, ਇੱਕ ਇੰਸਟ੍ਰਕਟਰ ਕੋਲ 3-3-4-4 ਦਾ ਬੈਚ ਸੀਗਾ। ਅਤੇ ਬਾਕੀ ਤੁਸੀਂ ਰਿਵਿਊ ਜ਼ਰੂਰ ਪੜ੍ਹਿਓ, ਇਹਨਾਂ ਬਾਰੇ ਆਪਣੀ ਰਿਸਰਚ ਕਰਿਓ, ਅਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਇਹਨਾਂ ਨੂੰ ਜ਼ਰੂਰ ਜੁਆਇਨ ਕਰਿਓ, ਅਤੇ ਮੇਰਾ ਨਾਮ ਲੈ ਦਿਓ, ਪੰਜਾਬੀ ਵਲੋਗਰ ਕਹਿ ਦਿਓ ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲ ਜੂਗਾ। ਬਾਕੀ ਜੀ ਟਰੈਕਿੰਗ ਪ੍ਰੋਫੈਸ਼ਨ ਦੇ ਵਿੱਚ ਪੰਜਾਬੀਆਂ ਨੇ ਸ਼ੁਰੂ ਤੋਂ ਹੀ ਇੰਡੀਆ ਦੇ ਵਿੱਚ ਵੀ ਗਾਹ ਪਾ ਰੱਖਿਆ ਸੀਗਾ, ਕਨੇਡਾ ਅਮਰੀਕਾ ਦੇ ਵਿੱਚ ਵੀ ਗਾਹ ਪਾ ਰੱਖਿਆ, ਬਹੁਤ ਮੱਲਾਂ ਮਾਰੀਆਂ ਨੇ ਅਤੇ ਬਹੁਤ ਹੀ ਬੰਦਿਆਂ ਨੂੰ ਫਰਸ਼ ਤੋਂ ਅਰਸ਼ 'ਤੇ ਲੈ ਗਿਆ ਇਹ ਜਿਹੜੀ ਟਰੈਕਿੰਗ ਇੰਡਸਟਰੀ ਸੀਗੀ। ਅਤੇ ਹੁਣ ਇਹਦੇ ਵਿੱਚ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ, ਅਤੇ ਬਿਨਾਂ ਸ਼ੱਕ ਰਿਸਕ ਵਾਲੀ ਜੋਬ ਤਾਂ ਹੈਗੀ ਹੈ ਜਿਹੜੇ ਵਿੰਟਰ ਦੇ ਵਿੱਚ ਡਰਾਈਵ ਕਰਦੇ ਆ ਸਨੋਅ ਦੇ ਉੱਤੇ, ਹੈ ਨਾ, ਆਪਣੇ ਵਾਸਤੇ ਸਮਾਨ ਲੈ ਕੇ ਆਉਂਦੇ ਆ ਇੰਨੀ ਦੂਰੋਂ ਦੂਰੋਂ। ਸੋ ਧੰਨ ਨੇ ਇਹ ਬੰਦੇ, ਲੰਬੀਆਂ ਸ਼ਿਫਟਾਂ ਨੇ, ਹੁਣ ਜਿਵੇਂ ਟੈਕਨੋਲੋਜੀ ਸਾਰੀ ਚੇਂਜ ਹੋ ਰਹੀ ਆ। ਕੁਛ ਸਾਲ ਪਹਿਲਾਂ ਲੌਗ ਬੁੱਕ ਆ ਗਈਆਂ, ਪਹਿਲਾਂ ਤੁਸੀਂ ਕਾਫੀ ਜਾਣੇ ਕਾਫੀ ਲੰਬਾ ਲੰਬਾ ਡਰਾਈਵ ਕਰੀ ਜਾਂਦੇ ਸੀ 12 ਘੰਟੇ, ਪਰ ਹੁਣ ਲੌਗ ਬੁੱਕ ਆ ਗਈਆਂ, ਉਹਦੇ ਵਿੱਚ ਤੁਸੀਂ ਭਾਣਾ ਹੁੰਦਾ ਵੀ ਇੰਨੇ ਟਾਈਮ 'ਤੇ ਤੁਸੀਂ ਸੌਣਾ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਵੀ ਇਹਨਾਂ ਕਿੰਨੇ ਟਾਈਮ 'ਤੇ ਸੌਣਾ, ਕਿੱਦਾਂ ਤੁਸੀਂ ਡਰਾਈਵ ਕਰਨਾ ਵਾ, ਕਿਹੜੀ ਕੰਡੀਸ਼ਨ ਦੇ ਵਿੱਚ ਕਿੱਦਾਂ ਕਰਨਾ ਵਾ। ਤਾਂ ਜਿਹੜੀ ਇਹ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਇਨ ਕਲਾਸ ਦੇ ਵਿੱਚ ਸਿਖਾਈਆਂ ਜਾਂਦੀਆਂ ਨੇ। ਸੋ ਫਿਰ ਜਿਵੇਂ ਗਾਣਾ ਵੀ ਹੈਗਾ ਵਾ ਜੀ, ਪੁੱਤ ਜੱਟਾਂ ਦੇ ਡਰਾਈਵਰ ਟਰੱਕਾਂ ਦੇ। ਬਾਕੀ ਜੇ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਰਿਓ ਜੀ, ਕਮੈਂਟ ਕਰਕੇ ਦੱਸਿਓ, ਜੇ ਕੋਈ ਕੁਐਸਚਨ ਹੋਇਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਣੋ, ਝਿਜਕਿਓ ਨਾ। ਬਾਕੀ ਜੇ ਤੁਹਾਡਾ ਵੀ ਕੈਨੇਡਾ ਦੇ ਵਿੱਚ ਕੋਈ ਬਿਜ਼ਨਸ ਚੱਲ ਰਿਹਾ ਵਾ, ਤੁਸੀਂ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਉਹਦੇ ਰਿਲੇਟਡ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ ਭਾਈ, ਇੱਦਾਂ ਇੱਦਾਂ ਕਰਕੇ ਤੁਸੀਂ ਸਕਸੈਸ ਪਾ ਸਕਦੇ ਹੋ ਬਿਜ਼ਨਸ ਦੇ ਵਿੱਚ ਵੀ, ਤਾਂ ਤੁਸੀਂ ਮੈਨੂੰ ਜ਼ਰੂਰ ਕੰਟੈਕਟ ਕਰਿਓ ਜੀ ਪੰਜਾਬੀ ਵਲੋਗਰ 'ਤੇ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਲਵ ਯੂ, ਟੇਕ ਕੇਅਰ ਅਤੇ ਬਾਏ। ਅਤੇ ਜੇ ਕੋਈ ਕਦੀ ਮਿਸਟੇਕ ਹੋ ਗਈ ਹੋਵੇ ਮੈਨੂੰ ਵੀਡੀਓ ਬਣਾਉਣ ਲੱਗੇ ਤਾਂ ਜੀ ਮਾਫ਼ ਕਰਿਓ, ਅਗਲੀ ਵੀਡੀਓ ਦੇ ਵਿੱਚ ਹੋਰ ਇੰਪਰੂਵ ਕਰਾਂਗੇ।